ਮੰਜ਼ਲੀ ਤਾਂ ਲੱਗੀ ਮੇਰੇ ਕੁਛ ਸਾਥੀ ਜਿਹੜੇ ਮੇਰੇ ਪਿੱਛੇ ਆ ਰਹੇ ਨੇ। ਹੈਲੋ ਡਾਕਟਰ ਸਾਹਿਬ, ਘਰ ਵੀ ਜਾਣਾ ਮੈਂ। ਆਈ ਡੋਨਟ ਵਾਂਟ ਟੂ ਕਮੈਂਟ ਪਲੀਜ਼। ਜਸਵਿੰਦਰ, ਸ਼ਵੇਤਾ, ਪਰਮਦੀਪ, ਗੁਰਪ੍ਰੀਤ ਕੌਰ, ਕੀ ਨਾਮ ਹੈ ਤੁਹਾਡਾ ਬੇਟਾ? ਗੁੱਡ ਮੋਰਨਿੰਗ ਫਰੈਂਡਸ। ਸੋ ਅੱਜ ਕਾਫੀ ਫਨ ਫਿਲਡ ਡੇ ਹੋਣ ਵਾਲਾ ਹੈ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਵੇਰਕਾ ਤੋਂ ਟ੍ਰਿਪ ਜਾ ਰਿਹਾ ਹੈ ਪਠਾਨਕੋਟ ਸਾਈਡ। ਮੁਕਤੇਸ਼ਵਰ ਧਾਮ ਟੈਂਪਲ ਵਿਜ਼ਿਟ ਕਰਾਂਗੇ ਸਟੂਡੈਂਟਸ ਦੇ ਨਾਲ, ਅਤੇ ਨਾਲ ਅਸੀਂ ਰਣਜੀਤ ਸਾਗਰ ਡੈਮ ਵਿਜ਼ਿਟ ਕਰਾਂਗੇ। ਸੋ ਆਈ ਹੋਪ ਕਿ ਇਹ ਟ੍ਰਿਪ ਜਿਹੜਾ ਹੈ ਬੜਾ ਸਕਸੈਸਫੁਲ ਰਹੇਗਾ, ਬੱਚੇ ਅਤੇ ਸਟਾਫ ਸਾਰੇ ਬਹੁਤ ਇੰਜੋਏ ਕਰਨਗੇ। ਸੋ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋਗੇ ਕਿ ਬੱਸਾਂ ਲੱਗੀਆਂ ਹੋਈਆਂ ਨੇ, ਸਟੂਡੈਂਟਸ ਜਿਹੜੇ ਆ ਉਹਨਾਂ ਦੀ ਵੇਰੀਫਿਕੇਸ਼ਨ ਕਰਕੇ ਲਿਸਟਾਂ ਬਣੀਆਂ ਹੋਈਆਂ ਸੀ, ਉਹਨਾਂ ਦੇ ਟਿਕ ਮਾਰ ਕਰਕੇ ਉਹਨਾਂ ਨੂੰ ਬਿਠਾਇਆ ਜਾ ਰਿਹਾ। ਸੋ ਕਾਫੀ ਸਾਰੇ ਸਟੂਡੈਂਟਸ ਬੱਸ ਵਿੱਚ ਬੈਠ ਚੁੱਕੇ ਆ, 5-10 ਮਿੰਟ 'ਚ ਅਸੀਂ ਨਿਕਲ ਪਵਾਂਗੇ। ਬੱਸ ਅੱਗੇ ਨਿਕਲ ਚੁੱਕੀ ਹੈ, ਬੱਸ ਨੰਬਰ 1 ਜਾਂ 2 ਹੈ? ਸੋ ਇਸ ਵਕਤ ਮੈਂ ਬੱਸ ਨੰਬਰ 2 ਵਿੱਚ, ਬੱਸ ਨੰਬਰ 1 ਅੱਗੇ ਰਵਾਨਾ ਹੋ ਚੁੱਕੀ ਹੈ। ਜਾ ਕੇ ਲਾਜ਼ਮ ਨਾ ਅੱਜ ਤੁਮ ਕੇ ਕਾਟਾ ਨਾ।
ਸੋ ਰਿਫਰੈਸ਼ਮੈਂਟ ਜਿਹੜੀ ਹੈ ਟ੍ਰਾਂਸਫਰ ਕਰਨ ਲਈ ਬੱਸ ਰੋਕੀ ਸੀ, ਬੱਚੇ ਰਿਲੈਕਸ ਹੋ ਰਹੇ ਨੇ, ਥੋੜ੍ਹਾ ਫਰੈਸ਼ ਹੋ ਰਹੇ ਨੇ। ਸਾਰੇ ਫਰੈਸ਼ ਹੋ ਕੇ ਆ ਗਏ ਨੇ ਸਰ ਉੱਧਰ ਭਲੇਖਾ ਪਾਈ ਜਾਂਦੇ ਸਾਨੂੰ ਖੋਡਦਾ ਦੇਖੋ ਆਪਣੀ ਆਵਾਜ਼ ਵੀ ਅੱਛੀ ਹੈਗੀ। ਕੋਈ ਨਹੀਂ ਮੈਂ ਸੁਣਨ ਵਾਲੇ ਵੀ ਅੱਛੇ ਨਹੀਂ ਹੈਗੇ ਇੱਥੇ ਆਪਣੀ ਵੀ ਸੁਣਨ ਵਾਲੇ ਵੀ ਹੋ ਜੀ ਸੋਨਿਕਾ ਸਲਾਈ ਇੱਕ ਪਿਆਰ ਕਰਨਾ ਮੈਂ ਇੱਕ ਮਿੰਟ ਡਾਕਟਰ ਸਾਹਿਬ ਆ ਰਹੇ ਲੱਗੇ ਚੱਲ ਰਘੂ ਆ ਜਾ ਮਿਊਜ਼ਿਕ ਕਰਾ ਉਹਨਾਂ ਨਾਲ ਨਾਲ ਕਿਆ ਮਿਊਜ਼ਿਕ ਆਇਓ ਪਕੜਨ ਦਾ ਤਾਲੀ ਨੂੰ ਹੱਥ ਝੋਲ ਕੇ ਜਾਣਾ ਜਾਣਾ ਵੰਡੇ ਆਪਣੇ ਸੁਣਾ ਲਿਆ ਨਾ ਜਾਵੇ ਦੱਸ ਤੂੰ ਯਾਰ ਕੇ ਇਹ ਆ ਵੇ ਮੋਜੋ ਕੀ ਰਵਾਨੀ ਹੈ ਨਾ
ਨਾਲ ਬੋਲੋ ਸਾਰੇ ਇੱਕ ਪਿਆਰ ਦਾ ਨਗਮਾ ਬਿਠਾ ਕੇ ਛੇਤੀ ਘਰ ਜਾਂਦੇ ਆ ਅਸੀਂ ਪਹੁੰਚ ਗਏ ਹਾਂ ਜੀ ਮਾਧੋਪੁਰ ਅਤੇ ਮਾਧੋਪੁਰ ਕੰਫਰਟ ਇਨ ਕੋਰਲ ਰਿਵਰ ਰਿਜ਼ੋਰਟ ਹੈ ਉਹਦੇ ਅੰਦਰ ਜਾ ਰਹੇ ਹਾਂ ਅਸੀਂ ਸਾਡੀ ਕੋਈ ਫੋਟੋ ਖਿੱਚ ਲਓ ਅਸੀਂ ਕੋਈ ਪਿੰਡੋਂ ਥੋੜ੍ਹਾ ਆਏ ਕਿੰਨਾ ਅੱਛਾ ਮੈਪ ਬੋਲਦੇ ਚਾਹ ਪੀ ਲਈ ਚਾਹ ਚਾਹ
ਸਰ ਅਭਿਸ਼ੇਕ ਹੈਗਾ ਜੀ ਮਾਇਰ ਸਿਕਸ ਐਮ ਦਾ ਮਾਇਰ ਪੂਰੀ ਟੋਰ ਯੈਸ ਹੈਗੀ ਕੇਸ਼ਵ ਧਾਮ ਜਿਹੜਾ ਉੱਥੇ ਕੁਛ ਕੰਸਟਰਕਸ਼ਨ ਚੱਲ ਰਹੀ ਹੈ ਅਤੇ ਰਸਤਾ ਜਿਹੜਾ ਹੈ ਕੱਚਾ ਹੈ ਉੱਥੇ ਉੱਤਰ ਕੇ ਜਾਣਾ ਉਹ ਸਾਹਮਣੇ ਰਸਤਾ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਕੱਚਾ ਰੱਸੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜ ਫੜ ਕੇ ਥੱਲੇ ਪਹੁੰਚਣਾ ਉੱਥੇ ਕੰਸਟਰਕਸ਼ਨ ਵਰਕ ਜਿੱਥੇ ਚੱਲ ਰਿਹਾ ਉਹਦੇ ਨਾਲ ਹੀ ਮੰਦਰ ਹੈ ਅਤੇ ਉਹ ਪਿੱਛੇ ਜਿਹੜੀ ਹੈ ਨਦੀ ਵਗ ਰਹੀ ਹੈ ਸੋ ਵਿਦਿਆਰਥੀ ਤਾਂ ਸਾਡੇ ਪਹੁੰਚ ਗਏ ਥੱਲੇ ਅਤੇ ਅਸੀਂ ਥੋੜ੍ਹਾ ਜਿਹਾ ਪਿੱਛੇ ਰਹਿ ਗਏ ਸੀ ਸੋ ਹੁਣ ਅਸੀਂ ਵੀ ਪੌੜੀਆਂ ਉੱਤਰ ਰਹੇ ਹਾਂ ਮੰਦਰ ਤੱਕ ਪਹੁੰਚਣ ਲਈ ਸੋ ਮੇਰੇ ਕੁਝ ਸਾਥੀ ਜਿਹੜੇ ਮੇਰੇ ਪਿੱਛੇ ਆ ਰਹੇ ਨੇ ਬ੍ਰੇਕਾਂ ਲਗਾ ਲਗਾ ਕੇ ਸੋ ਆਹ ਰਸਤਾ ਹੈ ਕੱਚਾ ਰਸਤਾ ਹੈ ਲੱਕੜਾਂ ਜਿਹੀਆਂ ਲੱਗੀਆਂ ਹੋਈਆਂ ਨੇ ਸਪੋਰਟ ਵਾਸਤੇ ਬੜਾ ਸੰਭਲ ਸੰਭਲ ਕੇ ਉੱਤਰਨਾ ਪਏਗਾ ਇਹਨਾਂ ਤੋਂ ਹੈਲੋ ਡਾਕਟਰ ਸਾਹਿਬ ਬਾਏ ਸੋ ਸਟੂਡੈਂਟਸ ਜਿਹੜੇ ਉਹ ਥੱਲੇ ਪਹੁੰਚ ਗਏ ਆ ਸਾਰੇ ਅਤੇ ਅਧਿਆਪਕ ਵੀ ਟੀਚਰਸ ਵੀ ਕਾਫੀ ਸਾਰੇ ਪਹੁੰਚ ਗਏ ਆ ਅਸੀਂ ਦੋ ਤਿੰਨ ਸਟਾਫ ਮੈਂਬਰ ਜਿਹੜੇ ਉਹ ਰਸਤੇ 'ਚ ਆ 75% ਰਸਤਾ ਅਸੀਂ ਉਤਰਾਂ ਆ ਮੰਦਰ ਦਾ ਉਹ ਉੱਪਰ ਇੱਥੋਂ ਅਸੀਂ ਚੱਲਣਾ ਸ਼ੁਰੂ ਕੀਤਾ ਸੀ ਅਤੇ ਇਸ ਰਸਤੇ ਥਾਣੀ ਅਸੀਂ ਹੌਲੀ ਹੌਲੀ ਆਪਣਾ ਪੌੜੀਆਂ ਉਤਰਦੇ ਹੋਏ ਇੱਥੋਂ ਤੱਕ ਪਹੁੰਚੇ ਹਾਂ
ਸੋ 25% ਰਸਤਾ ਰਹਿ ਗਿਆ ਆ। ਸੋ ਫਾਈਨਲੀ ਅਸੀਂ ਜਿਹੜੀ ਢਲਾਨ ਸੀ ਉਤਰ ਕੇ ਅਤੇ ਥੱਲੇ ਪਹੁੰਚ ਚੱਲੇ ਹਾਂ। ਉਹ ਸਾਹਮਣੇ ਕੰਸਟਰਕਸ਼ਨ ਵਰਕ ਚੱਲ ਰਿਹਾ, ਪਿੱਛੇ ਜਿਹੜੀ ਹੈ ਰਿਵਰ ਵੀ ਫਲੋ ਕਰ ਰਹੀ ਹੈ। ਸੋ ਥੋੜ੍ਹਾ ਜਿਹਾ ਰਸਤਾ ਇਸ ਤਰ੍ਹਾਂ ਦਾ ਹੀ ਹੈ, ਸਲਿਪਰੀ ਹੈ, ਸਲਿਪ ਹੋ ਜਾਂਦਾ ਪੈਰ, ਬੜੇ ਧਿਆਨ ਨਾਲ ਉਤਰਨਾ ਪੈਂਦਾ ਹੈ। ਤਾਂ ਸਟੈਪ ਬਾਏ ਸਟੈਪ ਥੋੜ੍ਹਾ ਵਾਚ ਕਰਕੇ ਆਰਾਮ ਨਾਲ ਉਤਰੋ, ਤਾਂ ਇੰਨਾ ਜ਼ਿਆਦਾ ਮੁਸ਼ਕਲ ਨਹੀਂ ਹੈ, ਬਸ ਪੈਰ ਸਲਿਪ ਹੋ ਸਕਦਾ, ਉਹ ਥੋੜ੍ਹਾ ਧਿਆਨ ਰੱਖਣਾ ਚਾਹੀਦਾ। ਮਥਾ ਸੇ ਆਏ ਇਸੇ ਦੇਖਣੇ ਕੇ ਲੀਏ ਤੋ। ਸੋ ਫਾਈਨਲੀ ਸ਼ਰਧਾਲੂਆਂ ਦੇ ਉਤਸ਼ਾਹ ਨੂੰ ਵੇਖਦੇ ਹੋਏ ਉਹਨਾਂ ਥੋੜ੍ਹਾ ਰਸਤਾ ਦੇ ਦਿੱਤਾ ਆ ਮੱਥਾ ਟੇਕਣ ਵਾਸਤੇ ਮੰਦਿਰ 'ਚ। ਮੇਨ ਮੰਦਿਰ ਵੱਲ ਜਾ ਰਹੇ ਹਾਂ ਅਸੀਂ। ਜੈ ਬੋਲੇ ਰਾਮ। ਮੈਡਮ ਆ ਜਾਓ ਬਾਹਰੋਂ ਕਹਿਣ ਦਿਆ ਆ ਜਾਓ, ਕਹਿੰਦਾ ਹੋਰ ਬਾਕੀ ਆਈ ਜਾਂਦੇ ਆ। ਸੋ ਮੰਦਿਰ 'ਚ ਮੱਥਾ ਟੇਕ ਕੇ ਹੁਣ ਅਸੀਂ ਆ ਗਏ ਹਾਂ ਨਦੀ ਦੇ ਕੰਢੇ 'ਤੇ, ਅਤੇ ਨਦੀ ਦੇ ਕੰਢੇ 'ਤੇ ਥੋੜ੍ਹੀ ਦੇਰ ਇੰਜੋਏ ਕਰਦੇ ਹਾਂ, ਫੋਟੋ ਵਗੈਰਾ ਖਿਚਵਾਵਾਂਗੇ ਅਤੇ ਫਿਰ ਉੱਪਰ ਨੂੰ ਚੱਲਾਂਗੇ ਵਾਪਸ। ਅਤੇ ਰਸਤਾ ਜਿਹੜਾ ਹੈ ਇੱਥੇ ਪੱਥਰਾਂ ਵਾਲਾ ਹੈ, ਪਿੱਛੇ ਪਹਾੜੀ ਜਿਹੜੀ ਆ ਉਹਦੇ ਵਿੱਚ ਹੈ ਮੰਦਿਰ। ਸੋ ਆਹ ਨਦੀ ਹੈ ਸਾਈਡ 'ਤੇ ਲੈਫਟ 'ਤੇ ਵੀ, ਅਤੇ ਰਾਈਟ 'ਤੇ ਜੋ ਨਦੀ ਹੈ ਇੱਥੋਂ ਨਜ਼ਰ ਨਹੀਂ ਆ ਰਹੀ, ਨੀਵਾਂ ਹੈ ਥੋੜ੍ਹਾ ਸਤਰ ਨਦੀ ਦਾ, ਇਸ ਬੰਨੇ ਨਜ਼ਰ ਆ ਰਹੀ ਹੈ ਪੂਰੀ ਤਰ੍ਹਾਂ, ਜਿੱਥੇ ਸਟੂਡੈਂਟਸ ਜਿਹੜੇ ਆ ਉਹ ਫੋਟੋਗ੍ਰਾਫਸ ਵਗੈਰਾ ਖਿਚਵਾ ਰਹੇ ਆ, ਮੈਮਰੀਜ਼ ਕ੍ਰੀਏਟ ਕਰ ਰਹੇ ਆ ਆਪਣੀਆਂ। ਸੋ ਸਟੂਡੈਂਟਸ ਕਾਫੀ ਫਨ ਕਰ ਰਹੇ ਆ, ਵੈਸੇ ਵੀ ਵਾਟਰ ਬੋਡੀ ਦੇ ਲਾਗੇ ਜ਼ਿਆਦਾ ਫਨ ਕਰਦੇ। ਤੁਹਾਨੂੰ ਲੱਗਦਾ ਤੁਹਾਡੇ ਸਰ ਫੋਟੋ ਖਿੱਚਣ ਵਾਲੇ ਹੈਗੇ ਆ? ਮੈਂ ਤਾਂ ਲਿਆ ਰਿਹਾ ਵਿੱਚ, ਕਰੀ ਚਲੋ ਐਕਸ਼ਨ ਜੋ ਕਰਨੇ। ਮੰਦਰ
ਸਤਿ ਸ਼੍ਰੀ ਅਕਾਲ ਬੇਟਾ। ਸਰ ਤੁਸੀਂ ਮਤਲਬ YouTube ਤੇ ਕੀ ਚੈਨਲ ਕਰਾ? ਹਾਂ ਹਾਂ ਚੈਨਲ ਹੈ। ਕਿੰਨੇ ਸਬਸਕ੍ਰਾਈਬਰ ਸਰ? ਚੈਨਲ ਸਬਸਕ੍ਰਾਈਬ ਕੀਤਾ? ਸੋ ਸਾਡੇ ਦਫ਼ਤਰ ਦੇ ਇੰਚਾਰਜ ਪੂਰਾ ਇੰਜੋਏ ਕਰ ਰਹੇ, ਵੇਖੋ ਇਹਨਾਂ ਜਿਵੇਂ ਕੈਮਰਾਮੈਨ ਲਿਆਂਦੇ ਹੁੰਦੇ, ਵੈਡਿੰਗ ਸ਼ੂਟ ਹੋ ਰਿਹਾ ਇਹਨਾਂ ਦਾ। ਪਾਣੀ ਚੁੱਕ ਆ, ਵੇਖੋ ਕਿਵੇਂ ਕ੍ਰੀਏਟ ਕੀਤੇ ਜਾ ਰਹੇ ਸੀਨਸ। ਸੂਰਜ ਨੂੰ ਪਾਣੀ ਦੇ, ਘਰ ਵੀ ਜਾਣਾ ਮੈਂ। ਵੇਖੋ ਤਾਂ ਸਹੀ, ਸ਼ਾਹਰੁਖ ਖਾਨ ਵੀ ਸ਼ਰਮਾ ਗਏ। ਚੱਲ ਹੋਰ ਵੱਡਾ ਹਾਰਾ। ਨਦੀ ਦੀ ਅਦਰ ਸਾਈਡ ਬੈਠੇ ਆਪਾਂ, ਜ਼ਿਆਦਾ ਦੂਸਰੇ ਪਾਸੇ ਸੀ ਕਿਉਂਕਿ ਉੱਧਰ ਉਤਰਨਾ ਥੋੜ੍ਹਾ ਸੌਖਾ ਸੀ। ਇਹ ਸਾਈਡ ਜਿਹੜੀ ਆ ਥੋੜ੍ਹੀ ਸਕਲੂਡਿਡ ਆ, ਬਟ ਬਿਊਟੀਫੁੱਲ ਬਿਊਟੀਫੁੱਲ ਵਿਜ਼ਨ। ਸੋ ਇਹ ਪਿਆਰਾ ਜਿਹਾ ਪ੍ਰਾਣੀ ਇੱਥੇ ਵਿਚਾਰਾ ਇਕੱਲਾ ਘੁੰਮ ਰਿਹਾ। ਹੈਲੋ ਓਏ ਓਏ ਨੋ ਨੋ। ਸੋ ਇਹਨੂੰ ਮੈਂ ਪਿਆਰ ਨਾਲ ਬੁਲਾ ਲਿਆ ਤਾਂ ਹੁਣ ਇਹ ਮੇਰੇ ਨਾਲ ਹੀ ਤੁਰ ਪਿਆ। ਵੇਖੋ ਕਿੱਥੋਂ ਤੱਕ ਆਉਂਦਾ ਮੇਰੇ ਨਾਲ। ਹੁਣ ਹੈ ਨਹੀਂ ਮੇਰੇ ਕੋਲ ਕੁਛ ਖਾਣ ਨੂੰ ਉਹਨੂੰ ਦੇਣ ਨੂੰ। ਮੁਕਤੇਸ਼ਵਰ ਧਾਮ ਮੰਦਰ 'ਚ ਦਰਸ਼ਨ ਕਰਕੇ, ਨਦੀ ਦੇ ਕੰਢੇ ਠੰਡੇ ਠੰਡੇ ਪਾਣੀ ਦਾ ਲੁਤਫ ਉਠਾ ਕੇ ਹੁਣ ਫਿਰ ਵਾਪਸ ਇਹ ਚੜ੍ਹਾਈ ਚੜ੍ਹਨੀ ਹੈ। ਉਹ ਮੇਰੇ ਕੁਝ ਸਾਥੀ ਉੱਪਰ ਜਾ ਰਹੇ ਆ, ਜ਼ਿਆਦਾਤਰ ਸਟੂਡੈਂਟਸ ਜਿਹੜੇ ਉੱਪਰ ਜਾ ਚੁੱਕੇ ਆ। ਸੋ ਹੁਣ ਇਹ ਚੜ੍ਹਾਈ ਜਿਹੜੀ ਆ ਥੋੜ੍ਹੀ ਔਖੀ ਲੱਗ ਰਹੀ ਆ ਕਿਉਂਕਿ ਥੋੜ੍ਹਾ ਜਿਹਾ ਥੱਕ ਗਏ ਹਾਂ। ਮੁਕਤੇਸ਼ਵਰ ਧਾਮ ਦਾ ਲੰਗਰ ਛਕਣ ਲੱਗੇ ਹਾਂ ਜੀ।
ਸਾਹਮਣੇ ਬੈਠੇ ਸ਼ਰਧਾਲੂ ਦੀ ਵੀ ਬਣੇਗੀ ਵੀਡੀਓ, ਪਹਿਲਾਂ ਜਿਹੜੇ ਲੰਗਰ 'ਚ ਬਹੁਤ ਮਗਨ ਹੋ ਗਏ ਉਹਨਾਂ ਦੀ ਬਣਾ ਲਈਏ। ਸੋ ਸੰਗਤ ਸਾਹਮਣੇ ਵੀ ਬੈਠੀ ਹੈ ਲੰਗਰ 'ਚ ਮਗਨ। ਕਰ ਰਹੇ ਮੈਮ, ਸਾਰੇ ਕਵਰ ਹੋ ਰਹੇ। ਆਹੋ ਉਹ ਵੀ ਲੈਣਾ। ਸੋ ਮੇਨ ਰਸਤਾ ਜਿਹੜਾ ਹੈ ਉਹ ਇਹ ਹੈ, ਪੌੜੀਆਂ ਦਾ ਰਸਤਾ, ਪਰ ਕਿਉਂਕਿ ਕੰਸਟਰਕਸ਼ਨ ਚੱਲ ਰਹੀ ਹੈ ਤਾਂ ਥੱਲੇ ਪੌੜੀਆਂ ਤੋੜੀਆਂ ਹੋਈਆਂ ਨੇ, ਇਸ ਕਰਕੇ ਸਾਨੂੰ ਉਹ ਜਿਹੜਾ ਅਲਟਰਨੇਟ ਟਰੈਕਿੰਗ ਰੂਟ ਸੀ ਉੱਥੇ ਜਾਣਾ ਪਿਆ ਸੀ। ਸੋ ਸੰਗਤ ਲੰਗਰ ਵਗੈਰਾ ਛੱਕ ਕੇ ਅਤੇ ਹੁਣ ਰੈਸਟ ਕਰ ਰਹੀ ਹੈ, ਥੱਕ ਗਏ ਨੇ ਟਰੈਕਿੰਗ ਕਰ ਕਰਕੇ। ਵਿਸਾਖੀ ਏਵਮ ਸੋਮਵਤੀ ਅਮਾਵਸਿਆ ਕੋ ਧਾਮ ਪਰਿਸਰ ਮੇਂ ਵਿਸ਼ਾਲ ਮੇਲਾ ਲੱਗਤਾ ਹੈ। ₹50 150 आपका मैम 150 ऑन 30 कम से कम क्यों करते आप सब जगह हमको करते आपने उधर चेक कर यार उधर वो लाओ तो आ गई पास में पास चढ़ कीजिए ਚਲਾ ਹੌਲੀ ਹੌਲੀ ਚਲਾ ਰਹੇ ਬਾਹਰ ਬੋਲਦਾ।
ਗੱਲ ਨਹੀਂ ਹੁੰਦੀ ਉਹਨੂੰ ਮੇਰੇ ਨਾਲ ਮੁਹੱਬਤ ਏ ਪਰ ਅੱਜ ਹੋਵੇ
ਤੇ ਕੱਲ ਨਹੀਂ ਹੁੰਦੀ। ਸੱਚ ਦੱਸਾਂ ਤੇ ਮੈਂ ਮਾੜਾ ਵਾਂ ਕਿ ਦੁਨੀਆ ਮਾੜੇ ਵੱਲ ਨਹੀਂ ਹੁੰਦੀ। ਕਹਿੰਦਾ ਉਹਨੂੰ ਪਿਓ ਦੀ ਪੱਗ ਪਿਆਰੀ, ਸਿਰ ਤੇ ਚੁੰਨੀ ਤਾਂ ਰੱਖਦੀ ਆ, ਮਾਰੇ ਨਾ ਕੋਈ ਮਾਂ ਨੂੰ ਮਿਹਣਾ, ਆਖੇ ਉਹ ਨੀਵੀਂ ਤਾਂ ਰੱਖਦੀ ਆ, ਇੰਨਾ ਸਿਦਕ ਜਵਾਨੀ ਦੇ ਵਿੱਚ ਰੱਬ ਜਾਣੇ ਕਿੱਦਾਂ ਰੱਖਦੀ ਆ, ਇੱਕੋ ਪਲਕ ਦੇ ਪਰਦੇ ਓਲੇ ਕਿੰਨਾ ਕੁਝ ਜਮਾ ਰੱਖਦੀ ਆ, ਤੇ ਮਾਨਾ ਵਾਲਾ ਉਹਦਾ ਆਸ਼ਕ ਜੋ ਇੱਜ਼ਤ ਇਸ਼ਕ ਤੋਂ ਗਾਹ ਰੱਖਦੀ ਆ। ਮੇਰੀ ਅੱਖ ਮੰਗਿਆ, ਚੜ੍ਹਦੀ ਜਵਾਨੀ ਮੇਰੀ ਅੱਖ।
Yeah.